ਬਾਪੂ ਦੀ ਕਦਰ ਨਹੀਂ ਰਹੀ। ਉਹਦੇ ਤੋਂ ਪੁੱਛੋ ਕਿ ਬਾਪੂ ਕੀ ਹੁੰਦਾ ਏ ਜਿਹਦੇ ਨਾਲ ਬਾਪੂ ਤੇ ਮਦਰ ਨਹੀਂ ਰਹੀ। ਬਿਨਾਂ ਅਕਲ ਤੋਂ ਬਈ ਨਕਲ ਨਹੀਂ ਹੁੰਦੀ, ਤੇ ਲੱਗੇ ਕੱਖ ਬਈ ਸ਼ਕਲ ਨਹੀਂ ਹੁੰਦੀ। ਵੱਡੇ ਅਮੀਰਾਂ ਤੋਂ ਹੈਪੀ ਨੇ ਜ਼ਿਆਦਾ, ਜਿਨ੍ਹਾਂ ਦੇ ਪੈਰਾਂ 'ਚ ਚੱਪਲ ਨਹੀਂ ਹੁੰਦੀ। ਚੰਗੀ ਕਿਉਂ ਕਹਿੰਦੇ ਨੀ ਕੁੜੀ ਨਾ ਯਾਰੀ, ਪੰਡ ਕੇ ਯਾਰਾਂ 'ਚ ਮਾਰਦੇ ਤਾੜੀ। ਜਿਹੜੀ ਕੁੜੀ ਤੋਂ ਜੀ ਮਿਲਦੇ ਜਵਾਬ ਉਹ ਆਟੋਮੈਟਿਕਲੀ ਵੱਜਦੀ ਆ ਮਾੜੀ। ਮਾਤਾ ਕਿੱਥੇ ਆ ਜੇ ਗਊ ਆ ਮਾਤਾ, ਜਿਹਨੇ ਆ ਜੰਮਿਆ ਉਹਨੂੰ ਭੁੱਲਾਤਾ। ਮਾਂ ਦੀ ਨੀ ਪੂਜਾ ਗਊ ਦੀ ਹੁੰਦੀ ਆ, ਲੋਕਾਂ ਨੇ ਯੂਰਿਨ ਵੀ ਵਿਕਣਾ ਲਾਤਾ। ਮੈਂ ਨਹੀਂ ਕਹਿੰਦਾ ਕਿ ਮੈਂ ਬਾਲਾ ਸਿਆਣਾ, 21 ਸਾਲਾਂ ਦਾ ਮੈਂ ਨਿਆਣਾ। ਜਾਂਦੇ ਜਾਂਦੇ ਬਾਪੂ ਇੰਨਾ ਸਿਖਾ ਗਿਆ, ਹੱਕ ਦਾ ਖਾਈ ਉਹ ਜਿੰਨਾ ਵੀ ਖਾਣਾ। ਔਜਲਾ ਨੀ ਔਜਲਾ ਸੱਚੀ ਦੱਸਾਂ ਫਕਰਾ, ਜਿਵੇਂ ਲਾਈਫ ਸੈਟ ਹੈ ਪੈਸੇ ਦਾ ਨਾ ਚੱਕਰ ਹੈ। ਦਿਲੋਂ ਜਿਹੜਾ ਨਿਕਲਿਆ ਕੱਲਾ ਕੱਲਾ ਅੱਖਰ ਹੈ, ਮੇਰੀ ਤਾਂ ਜੀ ਮੇਰੇ ਲੇਖਾਂ ਨਾਲ ਬਸ ਟੱਕਰ ਹੈ।